पुत्र ता नवा नवा जो विह आया ना तुम दोवे जने समझ तंगी आती पी है तो जो तुम समझ गए ना मैं दसा ती लोगों समझा मैं चलो वेखते हैं मम्मी कदों दिन आऊगा कोई नहीं पुत्र आ जाएगा भी दिन वह कह दूर है वह भी आ ही जाना दिन तू टेंशन नहीं लैनी किसी गल की भी ठीक है मम्मी तुम भी टेंशन ना लो तुम अगे ठीक नहीं देंगे चल पुत्र उठ के जा रोटी पानी खा जाके उठ मेरा पुत्र ठीक है मम्मी हाँ जी मम्मी कितना चुप जा बैठे जी बस पुत्र घर चुप जाना और टेंशन नहीं मुकदी कि घर आ गया कोई नहीं टेंशन ना लो सारी टेंशन में रहा कितने का साहिल कमरे की रोटी खा ले चलो बढ़िया मम्मी मैं तुम्हें एक गल करनी मैं हूँ इन्नी दूरों आया जो मेरे आए इन्ह दो सौरदा वा इन्हों का झगड़ा खत्म हों तो होर कि चाहिए मेरा लगता वो इतने आन आप घर ना चल जाइए दोवे जने पुत्र देख मैं तो कभी उन्होंने घर कभी गई नहीं बहुत घट ही जाके मेरे ना चल जाओ कोई गल नहीं जो साहिल का विह आया ना मैं उदो दी गई हाँ मैं दसा तो मैं उस पिछले नहीं गई उन्होंने घर पर अपने मुंडे के लिए जाना ही पैना अपन आप चल जाने करी जे मेरे अपने समझाया मेरे समझाया अपने नीवे होंगे वह घर वस जाए तो होर अपने की चाहिए चल पुत्र कोई गल नहीं मैं चल जाती हाँ जे मेरे पुत्र का घर वस जाए तो होर मैं की चाहिए आप नीवे हो जाएंगे उत्ते कड़ी गल लगी बस ठीक है मम्मी हाँ तो टेंशन ना लो सारी टेंशन खत्म हो जाएगी मैं चलता तेरे नाल आ जाओ चल चल मम्मी फोन करिए शम्मी नू फोन नहीं चुकन दे पुछिए कि सासू की आई कि नहीं आई मेरी गल सुन मैं किया तो स्विच ऑफ आन दिया स्विच ऑफ मैं तो उन्हें थोड़ा चिर होया किया वा तो उदों ते बैल वज वज के बंद हो गया चक्या ही नहीं उन्हें फोन मैनू नहीं पता रात मैं सुती नहीं आ विमल तो आ पुछ मैं तो रात विमल दो बजे तक गल्ला लगियां ने करन कि उहदी सास एड्डी भैड़ी है उहनूं पता ही उहनूं चाहे आप नहीं चाहीदा जे आ गई तो फोन करे जे आए ही उह ते आहो नहीं उदो तो बड़े जेठ ने कहता सी कि मम्मी साडी आऊगी आपां नहीं तोरना गल इहदी मां दा सोथे पीड़ पा के बह गई है नहीं उह तो बड़ा सियाणा बनदा ही उदो ते हुण लै के आउंदा मां अपनी नूं रोटी तो तीन लैन आ गई चलो ठीक है गल तो यह करन दी जे जेठ ओहदा आया सी ते कहिंदा कि मां नूं आ लैंदे ते फिर जे मां आ गई ते सानूं फोन ते करके दसदे ते उहनां दा फोन कोई नहीं आया ना ते मम्मी तुसीं आ फोन करके पुछ लैणा सी फोन की मैं ते कि नहीं जाने आ लक्की हो कहन ते डए आ मेरी गल सुन किते सस ने कुट्टिया मारिया कि किते कुड़ी नूं ऐवें मम्मी कुट्टिया हुंदा इन्नी हिम्मत किहदी है अच्छा पहला मैनूं हुण तुसीं दसो भुखी पानी लगी काम कोई रोटी पानी कुछ भी नहीं आप ते कुलचे डाफाए चलो आ गए
ਕੱਲੇ ਤੁਰੇ ਆਉਂਦੇ ਆ ਕੁੜੀ ਤੁਸੀਂ ਕਹਿਣ ਡੇ ਸੀ ਜਾਣਾ ਵਾ ਤੇ ਉਹ ਆਪ ਹੀ ਆ ਗਏ ਆ ਕਰ ਲਓ ਗੱਲ ਹੁਣ ਇਹਨਾਂ ਨਾਲ ਕੁੜੀ ਲੈ ਨਹੀਂ ਗਈ अपने घर चाह पानी पी के जावा नहीं जाते एक गल है बस करनी है भाजी कल तो सारिया गल हो गए ਤੇ ਸਾਡੇ ਨਾਲ ਘੱਟ ਕੀਤੀ ਗੱਲ ਤੇ ਸ਼ਮੀ ਨੂੰ ਨਾਲ ਲੈ ਕੇ ਆਉਂਦੇ ਉਹਦੇ ਸਾਹਮਣੇ ਗੱਲ ਕਰਦੇ ਉਹਨੂੰ ਵੀ ਪਤਾ ਲੱਗਦਾ ਕਿ ਕੀ ਗੱਲ ਕਰਦੇ ਪਏ ਉਹ ਤੁਸੀਂ ਗੱਲਾਂ ਫਿਰ ਵੀ ਪਹੁੰਚਾਏ ਨਹੀਂ ਉਹਦੇ ਤੱਕ ਪਰ ਇੱਕ ਗੱਲ ਆ ਭਾਜੀ ਜੇ ਕੱਲ ਗੱਲ ਸੁਣੋ ਪਚਾ ਕਿਸ ਤਰ੍ਹਾਂ ਦੇਣੀਆਂ ਸੀ ਸਵਿਚ ਤੇ ਉਹ ਫੋਨ ਲਿਆ ਤੁਸੀਂ ਕੁੜੀ ਦਾ ਫੋਨ ਲੱਗਦਾ ਬੰਦ ਕਰਤਾ ਤੇ ਜਾਂ ਤੋਂ ਹੀ ਫੋਨ ਖੋਲਿਆ ਹੋਣਾ ਨਹੀਂ ਮਾਸੀ ਜੀ ਅਸੀਂ ਨਾ ਦੇ ਫੋਨ ਨੂੰ ਹੱਥ ਲਾਇਆ ਉਹ ਫੋਨ ਉੱਤੇ ਕੋਲ ਹੀ ਰੱਖਦੀ ਆ ਉਹਦੀ ਬੈਟਰੀ ਡਾਊਨ ਹੋਈ ਕੁਝ ਹੋਇਆ ਹੋਊਗਾ ਮੈਂ ਤੁਹਾਡੀ ਗੱਲ ਕਰਵਾ ਦਿੰਦਾ ਆਪਾਂ ਗੱਲ ਤੇ ਕਰ ਲਈਏ ਪਹਿਲਾਂ चंगी गल गल पंचायत तक जानी चाहिए चार रिश्तेदार तुही कठे करो ते चार आपां करिए तुही ता फिर चार तर निकले तुही ता चाहते जे अंदर अंदर ही गल मुक जावे लड़ाई पाने लड़ाई फैसला एक होवे पर चार जन पता तो लगेगा ना कि तुही किहड़ी गल करदे जे नाले तुही किन्ना तंग कीता आ साडी कुड़ी नूं भावे नहीं तंग कीता भावे उहने तंग कीता बदनामी तो अपनी होनी है ना जरूरी गल वधाउणी है आपां इन्ना चंगा नहीं आप अपनी समझौता करके आप ही संभाल लिए सारा कुछ भी घर बचा रहेगा दोवे जाने का भाजी ਤੁਸੀਂ ਕੀ ਚਾਹੁੰਦੇ ਹੋ ਕਿ ਕੁੜੀ ਸਾਡੀ ਜਿੱਦਾਂ ਮਰਜ਼ੀ ਨਹੀਂ ਰੱਖੋ ਉੱਥੇ ਇਦਾਂ ਹੀ ਰਵੇ ਹਨਾ ਤੇ ਨਾ ਬੰਦਿਆਂ ਚ ਗੱਲ ਲਾਵੇ ਆਈ ਹੋ ਗਿਆ ਨਾ ਮੰਮੀ ਨਹੀਂ ਤੇ ਬੰਦਿਆਂ ਤੱਕ ਜਾਏਗੀ ਤੇ ਫੇਰ ਹੀ ਗੱਲ ਦਾ ਹੋਏ ਨਾ ਨਾਲੇ ਭਾਜੀ ਤੁਸੀਂ ਸਾਡੀ ਕੁੜੀ ਨੂੰ ਤੰਗ ਕਰੀ ਜਾਓਗੇ ਰੋਜ਼ ਦਿਹਾੜੀ ਦਾ ਕਲੇਸ਼ ਚੰਗਾ ਇਹ ਨਹੀਂ ਲੱਗਦਾ ਭਾਜੀ ਤੁਸੀਂ ਦੋਨੇ ਮਾਂ ਪੁੱਤ ਪ੍ਰਧਾਨ ਹੋਏ ਜੇ ਮੁੰਡੇ ਨੂੰ ਨਾਲ ਲਿਆਉਂਦੇ ਜਿਹਦੇ ਨਾਲ ਆਪਾਂ ਗੱਲ ਕਰਦੇ ਹਾਂ ਨਾ ਮੰਮੀ ਹਾਂ ਬਿਲਕੁਲ ਗੱਲ ਸਹੀ ਗਈ ਭਾਜੀ ਗੱਲ ਸੁਣੋ ਬਾਹਰ ਬੰਦੇ ਦੀ ਗੱਲ ਕਰਨ ਨਾਲੋਂ ਆਪਾਂ ਵੀ ਤਾਂ ਬੰਦੇ ਹੀ ਆ ਆਪਾਂ ਨਹੀਂ ਸੰਭਾਲ ਸਕਦੇ ਗੱਲ ਨੂੰ ਆਪਣੇ ਘਰ ਦੀ ਗੱਲ ਘਰ 'ਚ ਰਹਿ ਜੂ ਵੀ ਜ਼ਰੂਰੀ ਤਮਾਸ਼ਾ ਵਿਖਾਉਣਾ ਕਿਸੇ ਨੂੰ ਭਾਜੀ ਮੈਂ ਮੁੰਡੇ ਦੀ ਗੱਲ ਕਰਦੇ ਆ ਉਹਨੂੰ ਨਾਲ ਲੈ ਕੇ ਆਉਂਦੇ ਉਹਦੇ ਨਾਲ ਆਪਾਂ ਗੱਲ ਕਰਦੇ ਤੁਸੀਂ ਤੇ ਦੋਨੋਂ ਪ੍ਰਧਾਨ ਹੋਏ ਜੇ ਉਹ ਤੇ ਨਾਲ ਕੋਈ ਮੁੰਡਾ ਵੀ ਆਏਗਾ ਕੋਈ ਗੱਲ ਨਹੀਂ ਗੀ ਮੁੰਡਾ ਵੀ ਅਸੀਂ ਲੈ ਆਵਾਂਗੇ ਮੁੰਡਾ ਤੁਹਾਡਾ ਹੀ ਆ ਉਹਨੇ ਇੱਥੇ ਹੀ ਆਉਣਾ ਕੁੜੀ ਨੇ ਵੀ ਇੱਥੇ ਹੀ ਆਉਣਾ ਪਰ ਜੇ ਉਹਨਾਂ ਦਾ ਕਲੇਸ਼ ਮੁੱਕ ਜਾਏ ਤੇ ਕੀ ਮਾੜਾ ਵਾ ਤੇਰੇ ਕਹਿੰਦਾ ਕੀ ਮਤਲਬ ਬੁੱਤ ਅਸੀਂ ਕਲੇਸ਼ ਪਾਉਨੇ ਆ ਹਾਂ ਉਹ ਤਾਂ ਤੂੰ ਮਿੰਟ ਬਾਅਦ ਕਹਿਣ ਡਿਆ ਨਾਲੇ ਕਲੇਸ਼ ਤੇ ਉਹਨਾਂ ਦਾ ਤੁਸੀਂ ਕਦਾ ਮਕਾਉਣਾ ਵਾ ਉਹਨਾਂ ਨੂੰ ਲਿਆਓ ਫੇਰ ਹੀ ਮੁੱਕੇਗਾ ਇੰਜ ਨਹੀਂ ਮੁੱਕਣਾ ਪਰ ਚੰਗਾ ਆਣ ਕਵਾਂਡ ਤੇ ਤਮਾਸ਼ਾ ਲਾਉਂਦੇ ਆ ਭਾਜੀ ਤੁਹਾਨੂੰ ਪਤਾ ਵਾ ਅਸੀਂ ਆਪਣੀ ਭੈਣ ਕਿਵੇਂ ਲਾਡਾਂ ਨਾਲ ਪਾਲੀ ਆ ਉਹਦੇ ਪੈਰਾਂ ਅੱਗੇ ਤੁਸੀਂ ਗੱਡੇ ਵਿਛਾਤੇ ਆ ਵਿਚਾਰੀ ਜਦੋਂ ਜਾਈਦਾ ਉਦੋਂ ਰੋਂਦੀ ਜਦੋਂ ਜਾਈਦਾ ਉਦੋਂ ਰੋਂਦੀ ਇਹ ਕਦੇ ਤੁਸੀਂ ਕੱਲ੍ਹ ਦਾ ਸਵਿਚ ਹੀ ਆਫ ਕਰਾਤਾ ਵਾ ਉਹਦੇ ਨਾਲ ਤੇ ਗੱਲ ਹੀ ਨਹੀਂ ਹੋਈ ਮੈਂ 3-4 ਵਾਰੀ ਫੋਨ ਕੀਤਾ ਵਾ ਹੈਗਾ ਤੁਹਾਡੇ ਕੋਲ ਜਵਾਬ ਕੋਈ ਕਾਕਾ ਮੇਰੀ ਗੱਲ ਸੁਣ ਆ ਦੋਵੇਂ ਭਰਾ ਉਹਦੇ ਵੱਡੇ ਜਰਾ ਕਿ ਸ਼ਮੀ ਨੂੰ ਕੁਝ ਹੁੰਦਾ ਸੀ ਨਾ ਤੇ ਇਹਨਾਂ ਨੂੰ ਦਰਦ ਹੁੰਦਾ ਸੀ ਮਾਸੀ ਜੀ ਅਸੀਂ ਵੀ ਕੁੜੀਆਂ ਵਿਆਹੀਆਂ ਸਾਨੂੰ ਵੀ ਪਤਾ ਵਾ ਕੁੜੀਆਂ ਦਾ ਕੀ ਦੁੱਖ ਹੈ ਜੇ ਪੁੱਤ ਤੁਹਾਨੂੰ ਪਤਾ ਹੁੰਦਾ ਤੇ ਤੁਸੀਂ ਉਹਨੂੰ ਦੁੱਖ ਦਿੰਦੇ ਹੀ ਨਹੀਂ ਹੋ ਦੱਸ ਕਿੱਡੇ ਭੋਲੇ ਜੇ ਮੂੰਹ ਨਾ ਕਹਿਣ ਦੇ ਨਾਲੇ ਮੰਮੀ ਕੁੜੀਆਂ ਕਿਹੜੀਆਂ ਇਹਨਾਂ ਨੇ ਵਿਆਹੀਆਂ ਚਾਚੇ ਦਾ ਇਹਦੇ ਤੇ ਬਗਾਨੀਆਂ ਆਪਣੀਆਂ ਆਪਣੀ ਤੇ ਘਾਟੀ ਕੋਈ ਹੈ ਨਹੀਂ ਜੇ ਆਪਣੀ ਹੁੰਦੀ ਨਾ ਤੇ ਤੇਰੀ ਮਾਂ ਦੇ ਹਿੱਕ ਦੇ ਦੀਵਾ ਬਲਣਾ ਸੀ ਤੇਰੀ ਮਾਂ ਦੇ ਹਿੱਕ 'ਚ ਅੱਗ ਬਲਣੀ ਸੀ ਕਿ ਇਹ ਦੁੱਖ ਲੱਗਦਾ ਧੀਆਂ ਦਾ ਕਿਉਂਕਿ ਜਾਨੀਆਂ ਆਪਣੀਆਂ ਨੇ अपनिया ने भेने नहीं जे तेरिया अपनिया
ਸਮਝਾਈ ਤਕ ਨੌਬਤ ਨੀ ਹੋਣੀ ਅਸੀਂ ਕਲਪਨਾ ਨੀ ਸਾਡੀ ਭੈਣ ਤੁਸੀਂ ਇੰਨੀ ਦੁਖੀ ਕੀਤੀ ਹੈ ਨਾ ਨੀਂਦਾ ਆਰਾਮ ਹੋਈਆਂ ਸਾਡੀਆਂ ਰਾਤ ਦੀਆਂ ਭਰਾ ਤੇ ਕਿਤੇ ਸੁੱਤਾ ਤੱਕ ਨੀ ਆ ਇਹਨਾਂ ਨੂੰ ਕੀ ਪਤਾ ਭੈਣ ਭਰਾ ਦਾ ਰਿਸ਼ਤਾ ਕੀ ਹੁੰਦਾ ਵਾ ਭੈਣ ਹੁੰਦੀ ਤੇ ਪਤਾ ਲੱਗਦਾ ਇਹਨਾਂ ਨੂੰ ਮਾਸੀ ਜੀ ਜਿਨ੍ਹਾਂ ਦੇ ਕੁੜੀਆਂ ਨਾ ਹੋਣ ਤੋਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਪਤਾ ਹੀ ਨਹੀਂ ਹੁੰਦਾ ਪੁੱਤ ਅਸੀਂ ਇਹਨੂੰ ਕੁੜੀ ਬਣਾ ਕੇ ਆਪਣੀ ਨੌਂ ਬਣਾ ਕੇ ਨੀ ਖੜਿਆ ਇਹ ਸਾਡੀ ਧੀ ਆ ਹਾਂ ਧੀ ਆ ਪੁੱਤ ਜਿਹੜੇ ਧੀ ਬਣਾ ਕੇ ਖੜਦੇ ਆ ਨਾ ਉਹ ਲੱਗਦਾ ਵੀ ਹੈ ਇਹ ਸਾਨੂੰ ਪਤਾ ਹੈ ਕਿ ਜਿੰਨੀ ਕਿ ਤੁਸੀਂ ਧੀ ਬਣਾ ਕੇ ਖੜੀ ਹੈ ਮਾਸੀ ਤੁਸੀਂ ਕਦੀ ਇਹਨੂੰ ਸਮਝਾਇਆ ਕਦੀ ਫੋਨ ਕੀਤਾ ਉਹਨੂੰ ਕਿਹਾ ਉਹਨੂੰ ਕਿ ਤੂੰ ਆਪਣੇ ਘਰ ਦੀ ਗੱਲ ਕਰਦਾ ਕਿ ਰੱਖ ਮੈਨੂੰ ਨਹੀਂ ਪਹੁੰਚਾਉਂਦੀ ਲੋੜ ਛੋਟੀ ਤੋਂ ਛੋਟੀ ਗੱਲ ਤੁਹਾਨੂੰ ਦੱਸਦੀ ਹੋ ਭਾਜੀ ਜੇ ਇਹਨੂੰ ਕੋਈ ਦੁੱਖ ਹੈ ਤਾਂ ਇਹਨੇ ਮਾਂ ਪਿਓ ਨੂੰ ਦੱਸਣਾ ਵਾ ਗਲੀ ਗਵਾਂਢ ਨੂੰ ਥੋੜੀ ਦੱਸਣਾ ਜੇ ਤੁਸੀਂ ਨਾ ਸੁਣਨਗੇ ਤਾਂ ਇਹਨੇ ਸਾਨੂੰ ਹੀ ਦੱਸਣਾ ਵਾ ਭੈਣ ਮੇਰੀ ਇਹ ਕੀ ਦੁੱਖ ਹੈ ਇਹਨੂੰ ਨੋ ਉਹਨੂੰ ਵੀ ਸਮਝਾਓ ਨਾ ਫੋਨ ਕਰੇ ਵੇ ਭਰਾਵਾ ਦੱਸ ਮੈਂ ਲੜਦੀ ਆ ਕਿਤੇ ਹਾਏ ਹਾਏ ਜੇ ਭਾਜੀ ਦੁਖੀ ਆ ਉੱਥੇ ਆਪਣੇ ਮਾਪਿਆਂ ਨੂੰ ਫੋਨ ਨਾ ਕਰੇ ਧੀਆਂ ਹੋਰ ਕਿੱਥੇ ਫੋਨ ਕਰਨ ਕਿੱਥੇ ਆਪਣਾ ਦੁੱਖ ਸੁਣਾਉਣ ਅਸੀਂ ਕਦੋਂ ਉਹਨੂੰ ਮਨਾ ਕੀਤਾ ਵੀ ਤੁਹਾਨੂੰ ਫੋਨ ਨਾ ਕਰੇ ਪਰ ਛੋਟੀ ਛੋਟੀ ਗੱਲ ਤੇ ਐਵੇਂ ਵਿਗਾੜ ਬਣਾਉਣ ਚ ਫਾਇਦਾ ਕੀ ਆ ਕੋਈ ਫਾਇਦਾ ਨਹੀਂ ਹੈਗਾ ਇਹ ਨਾ ਚੰਗਾ ਆਪਣਾ ਘਰ ਬਚਾ ਕੇ ਰੱਖੀਏ ਇਹਨਾਂ ਦੋਵਾਂ ਦਾ ਦੋਵੇਂ ਬੱਚੇ ਆ ਤੇ ਤੁਸੀਂ ਕੀ ਫੈਸਲਾ ਲਿਆ ਹੁਣ ਸਾਨੂੰ ਵੀ ਦੱਸ ਦਿਓ ਪੁੱਤਰ ਫੈਸਲਾ ਤੈਨੂੰ ਮੈਂ ਦੱਸਦੀ ਆ ਪੁੱਤਰ ਇਹਨਾਂ ਨੇ ਇੰਜ ਨਹੀਂ ਸਮਝਣਾ ਮੰਮੀ ਜੀ ਤੁਹਾਨੂੰ ਮੈਂ ਕਿਹਾ ਹੀ ਨਾ ਪਹਿਲਾਂ ਚੁੱਪ ਰਹੋ ਮੈਂ ਗੱਲ ਕਰ ਲੈਂਦਾ ਆਪਾਂ ਕੋਈ ਲੜਾਈ ਪਾਉਣ ਨਹੀਂ ਆਏ ਸਾਡਾ ਨਾਂ ਤੁਹਾਡੇ ਨਾਲ ਵੱਟ ਬੰਨੇ ਦਾ ਰੌਲਾ ਵਾ ਅਸੀਂ ਕੁੜੀ ਵਸਾਉਣੀ ਤੁਸੀਂ ਤੇ ਅਸੀਂ ਮੁੰਡਾ ਵਸਾਉਣਾ ਵਾ ਉਹ ਦੋਵਾਂ ਦਾ ਘਰ ਵੱਸਦੇ ਸਾਨੂੰ ਕੁਛ ਨਹੀਂ ਚਾਹੀਦਾ ਮਾਸੀ ਜੀ ਉਹਨਾਂ ਦੀ ਕੀ ਲੜਾਈ ਆ ਘਰ ਦੇ ਛੋਟੇ ਛੋਟੇ ਝਗੜੇ ਉਹਨਾਂ ਦੇ ਮਾਸੀ ਜੀ ਘਰਾਂ ਦੇ ਵਿੱਚ 100 ਚੀਜ਼ਾਂ ਮੁੱਕ ਜਾਂਦੀਆਂ ਵਾ ਬੰਦੇ ਤੇ ਕੋਈ ਕੰਮਾਂ ਤੇ ਗਏ ਹੁੰਦੇ ਉਹਨਾਂ ਦਾ ਕੋਈ ਟਾਈਮ ਨਹੀਂ ਹੁੰਦਾ ਮਾਸੀ ਜੀ ਹਰ ਕੋਈ ਗੱਲ ਛੋਟੀ ਤੋਂ ਛੋਟੀ ਗੱਲ ਤੁਹਾਡੇ ਤੱਕ ਪਹੁੰਚਾ ਦਿੰਦੀ ਆ ਇਹ ਤੁਹਾਡਾ ਫਰਜ਼ ਨਹੀਂ ਹੈ ਉਹਨੂੰ ਸਮਝਾਉਣਾ ਵੀ ਨਾ ਧੀਏ ਸਾਨੂੰ ਨਾ ਦੱਸ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ ਉਹ ਬਗਾਨੀਆਂ ਹੋ ਜਾਂਦੀਆਂ ਵਾ ਉਹ ਬਗਾਨੇ ਕਰ ਉਹ ਸਾਡੀ ਕੁੜੀ ਹੁਣ ਸਾਨੂੰ ਪਤਾ ਪਰ ਉਹਨੂੰ ਤੁਸੀਂ ਥੋੜ੍ਹਾ ਸਮਝਾਓ ਗੱਲ ਨੂੰ ਵਧਾਵਾ ਡਾ ਦਿਓ ਉਹਦਾ ਭਲਾ ਸੋਚੋ ਤੁਹਾਡੇ ਕਿਹੜੇ ਹੱਥ ਜੋੜੇ ਚ ਭਾਜੀ ਤੁਹਾਨੂੰ ਨਹੀਂ ਲੱਗਦਾ ਅਸੀਂ ਉਹਦਾ ਭਲਾ ਨਹੀਂ ਸੋਚਦੇ ਉਹ ਛੋਟੀ ਛੋਟੀ ਗੱਲ ਕਿਉਂ ਦੱਸਦੀ ਆ ਉਹ ਦੁਖੀ ਹੋ ਕੇ ਦੱਸਦੀ ਆ ਜਦੋਂ ਸਾਹਿਲ ਉਹਦਾ ਆਖੇ ਨਹੀਂ ਲੱਗਦਾ ਬੰਦਿਆਂ ਤੋਂ ਕਈ ਵਾਰ ਨਹੀਂ ਟਾਈਮ ਹੁੰਦਾ ਵੀਰ ਮੇਰਾ ਤੇਰੇ ਤੋਂ ਕਿੰਨਾ ਟਾਈਮ ਹੁੰਦਾ ਘਰੇ ਉਹ ਭਾਜੀ ਵੇਖੋ ਮੇਰੀ ਗੱਲ ਸੁਣ ਕਿੰਨਾ ਫੋਨ ਕਰੇ ਦਾ ਜਾਂਦੀ ਆ ਉਹ ਚੁੱਕਦੀ ਆ ਫੋਨ ਤੇ ਮੰਮੀ ਨੂੰ ਕਰ ਦਿੰਦੀ ਆ ਉਹ ਫੋਨ ਚੁੱਕਦੀ ਆ ਭਰਜਾਈਆਂ ਨੂੰ ਕਰ ਦਿੰਦੀ ਆ ਰੋਟੀ ਤਿਆਰ ਹੋਈ ਇਹਨੇ ਫੋਨ ਕੀਤਾ ਵੀ ਰੋਟੀ ਆਣ ਕੇ ਲੈ ਜਾਓ ਠੀਕ ਆ ਰਾਜੂ ਭਾਈ ਦੁਕਾਨ ਤੇ ਬੈਠੇ ਆ ਤੇ ਮੈਂ ਰੋਟੀ ਲੈਣ ਆ ਗਿਆ ਉਸੇ ਵੇਲੇ ਤੇ ਜੇ ਮੈਂ ਕਹਾਂ ਨਹੀਂ ਮੈਂ ਨਹੀਂ ਆਉਣਾ ਤੂੰ ਦੇ ਕੇ ਜਾ ਜੇ ਇਹਦੇ ਨਾਲ ਮੈਂ ਪੁੱਠਾ ਬੋਲਾਂ ਤੇ ਇਹ ਕਿਸ ਤਰ੍ਹਾਂ ਬੋਲੋਗੇ ਮੇਰੇ ਅੱਗੇ ਪੁੱਠਾ ਹੀ ਬੋਲੇਗੀ ਨਾ ਤੇ ਥੋੜ੍ਹਾ ਸਾਈ ਨੂੰ ਸਮਝਾਓ ਤੁਸੀਂ ਸਹੀ ਤਰੀਕੇ ਨਾਲ ਉਹਦੇ ਨਾਲ ਗੱਲ ਕਰਿਆ ਕਰ ਉਹਦੇ ਨਾਲ ਸਹੀ ਤਰੀਕੇ ਨਾਲ ਰਿਹਾ ਕਰ ਵੀਰ ਜੀ ਮੈਂ ਜਦੋਂ ਦਾ ਆਇਆ ਨਾ ਉਹਨੂੰ ਹੀ ਸਮਝਾਉਂਦਿਆ ਸਭ ਤੋਂ ਪਹਿਲਾਂ ਉਹ ਤੇ ਫਿਰ ਵੀ ਮਾੜੀ ਮੋਟੀ ਸੁਣ ਲੈਂਦਾ ਉਹਨੂੰ ਸਮਝਾ ਉਹਨੂੰ ਸਮਝਾਉਣਾ ਤੁਹਾਡਾ ਫਰਜ਼ ਆ ਮੇਰੀ ਨਹੀਂ ਸੁਣਦੀ ਤੁਹਾਡਾ ਫਰਜ਼ ਆ ਤੁਹਾਡੀ ਕੁੜੀ ਆ ਉਹਨੂੰ ਸਮਝਾਓ ਮੈਨੂੰ ਪਤਾ ਤੁਸੀਂ ਲਾਡਾ ਨਾਲ ਰੱਖੀ ਆ ਪਰ ਲਾਡਾ ਤੋਂ ਬਾਅਦ ਸਾਡੀ ਕੁੜੀ ਆ ਉਹਨੇ ਘਰ ਦੇ ਕੰਮ ਵੀ ਕਰਨੇ ਆ ਬਹੁਤ ਕੁਛ ਕਰਨਾ ਪੈਂਦਾ ਆਪਣੀ ਜ਼ਿੰਦਗੀ ਅੱਗੇ ਵਧਾਉਣ ਲਈ ਇਸ ਲਈ ਮੇਰੇ ਹੱਥ ਜੋੜੇ ਤੁਹਾਡੇ ਕੋਲ ਇਹ ਝਗੜਾ ਨਿਬੇੜੋ ਕਿਸੇ ਨਾ ਕਿਸੇ ਤਰ੍ਹਾਂ ਨਿਬੇੜ ਦਿਓ ਭਾਜੀ ਆਪਾਂ ਵੀ ਝਗੜਾ ਨਿਬੇੜਨ ਵਾਸਤੇ ਤੁਹਾਨੂੰ ਗੱਲ ਕਰਦੇ ਪਏ ਆ ਛੋਟੀਆਂ ਛੋਟੀਆਂ ਗੱਲਾਂ ਤੇ ਜਿੱਥੇ ਝਗੜਾ ਹੁੰਦਾ ਵਾ ਤੁਸੀਂ ਘਰ 'ਚ ਆਪਣਾ ਮਸਲਾ ਆਪੇ ਹੱਲ ਕਰੋ ਇੱਥੋਂ ਤੱਕ ਨਾ ਬਚਾਓ ਤੁਹਾਡੇ ਤੇ ਮਸਲੇ ਹੀ ਬੜੇ ਬੜੇ ਵੱਡੇ ਨੇ ਕਰੀਏ ਕੀ ਮਸਲਾ ਵੀਰ ਕੀ ਮਸਲਾ ਦੱਸੋ ਪਹਿਲਾਂ ਵਿਆਹ ਤੋਂ ਪਹਿਲਾਂ ਤੁਸੀਂ ਹੱਥ ਜੋੜਦੇ ਸੀ ਸਾਡੇ ਵਿਆਹ ਤੋਂ ਬਾਅਦ ਅਸੀਂ ਹੱਥ ਜੋੜਦੇ ਸਾਡੇ ਆ ਵੇਖ ਲਾ ਆ ਫੈਸਲਾ ਕਰਨ ਆਇਆ ਏ ਆ ਵੇਖ ਲਾ ਪਹਿਲਾਂ ਮੀਣਾ ਜਿਹਾ ਮਿੱਠਾ ਬਣੇ ਆ ਰਿਹਾ ਤੇ ਹੁਣ ਇੱਕਦਮ ਬੋਲ ਪਿਆ ਕਿਸ ਤਰ੍ਹਾਂ ਕੁੜੀ ਇਹਨਾਂ ਦੇ ਘਰ ਰਹਿਣ ਦੇ ਮੰਮੀ ਤੁਹਾਨੂੰ ਤੇ ਮੈਂ ਸਵੇਰ ਦੀ ਕਹਿਣ ਡਈ ਆ ਅਸੀਂ ਆਪਣੀ ਕੁੜੀ ਲੈ ਆਉਣੀ ਆ ਇੱਥੇ ਅਸੀਂ ਰਹਿਣ ਦੇਣੀ ਇਹਨਾਂ ਦੇ ਘਰ
मम्मी मैं तो तुम कहना लै आने रोज दिहाड़ी का रोज रोज का जो स्यापा ना खत्म करिए सारे काम कर लेंदी घर दे सारा कुछ कर दी पर तुम ओनू कल नू वधावा ना दो बड़ा कर दी की बता लिया तुसी आई वसाउन नहीं देंदे कुड़ी नू नित कोई ना कोई कलेश तुरिया रहा वा आके बेचारी रोंदी है साडे को सिर्फ रोंदी नहीं वेखी जांदी नहीं अही व्याही सी कि अपने घर वधिया रवे ए थोड़ी व्याही है कि अही अपने घर लै आउणी है फिर सानू की लोड़ इन्नी ते व्याहण दी इना पैसा लाया उदो व्याह ते इना कुछ दिता ते तावी ओनू सुख ना मिले नहीं उदो दा भैण जी बड़ा कहंदे सी मेरा पुत है कल्ला कल्ला आए है ते वड्डा मुंडा मेरा कहे हैगा ओनू ना कड़ा पायो उदो दा बड़ा भैण जी मुंह ला के कड़ा मगर कड़े वांगू रखो भी ना फिर मीनी जी कितना मेरे को दूजे दिन आ जांदी हुंदी सी अज तुहाडे घर हाथ जोड़दे आ तुहानूं कहिंदे आ मैं घर वास्ते चंगी गल आ पर तुसीं की गल ते नहीं आउंदे हुंदा पापी जोड़ने आ वेखो हुण तरलियां ते आए आ पता है ना कि आपां लै के आउणी आ साडी होणी बदनामी सही कहिंदी आ ना मैं छड्ड के चंगी आ बिलकुल सही कहिंदी आ रिश्तेदारां च मम्मी पता लगणा वा आहो ना भरावा इहनां ते सानूं पंग करके रखदा हैगा दस साडियां ते नींदां आराम होईआं रात दीआं आपां ते लै के आउणी जो मर्जी हो जाए अपनी ने नाल साडे कोल साडे कोल रोज रोज नहीं प्लेस जे हुंदे सानूं पता किन्नी टेंशन हैगी अपनी भैण दी अहीं तुहाडे कोल तंग हो गए तंग सच पुछिआ तां मैं वीरजी तुहाडे नाल मत्था मार लिया पर तुसीं की गलत नहीं आउंदे ओह साडा मुंडा ते पागल कीता ही आ तुसीं लगदा मैनूं भी पागल करदे आ लो सुन लो साडे ते इल्जाम सिद्धा ही लगन दिया जी हुण ओह आपां पागल भी करदे पागल कर देणा ਤੁਸੀਂ ਗੱਲ ਤੇ ਨਹੀਂ ਆਉਂਦੇ ਤੇ ਕੀ ਕਮਾਲ ਬਣਿਆ ਤੁਹਾਨੂੰ ਕੀ ਲੱਗਦਾ ਭੈਣ ਮੇਰੀ ਪਾਗਲ ਹੈ ਹੀ ਆ ਭੈਣ ਜਿਹੜਾ ਉਹਨੇ ਪਾਗਲ ਕਰਤਾ ਵਾ ਪਾਗਲ ਤੇ ਉਹਨੂੰ ਕੀਤਾ ਹੋਇਆ ਵਾ ਉਹੀ ਨਾ ਟੈਨਸ਼ਨ ਚ ਉਹ ਰਹਿੰਦੀ ਆ ਟੈਨਸ਼ਨ ਚ ਆਪਾ ਰਹਿੰਦੇ ਆ ਇਹੋ ਹੀ ਸੋਚ ਸੋਚ ਕੇ ਪਤਾ ਨਹੀਂ ਕੀ ਹੋਏ ਨਾ ਉੱਥੇ ਜੋ ਵੀ ਕੱਡੇ ਦਿਨ ਚੜਦਾ ਵਾ ਆਈ ਟੈਨਸ਼ਨ ਲੈਂਦੀ ਆ ਬਸ ਹੁਣ ਫੋਨ ਆਇਆ ਲਓ ਬਸ ਕੋਈ ਐਸਾ ਦਿਨ ਨਹੀਂ ਜਾਂਦਾ ਜਿੱਦਣ ਕੁੜੀ ਦਾ ਰੋਗ ਹੈ ਫੋਨ ਨਹੀਂ ਆਉਂਦਾ ਸਾਨੂੰ ਕੀ ਫਾਇਦਾ ਹੋਇਆ ਵੇ ਹੁੰਦਾ चलो मम्मी चलिए इन्हां ने साडी गल किते सुननी है चंगा मासी जी वीर जी ना जिद्दां तुहानूं चंगा लगदा तुसीं नबेड़ लो साडे घर में लगियो किता नहीं करनी कोई नहीं नबेड़ लांगे जाओ थी ठीक है यार किते नहीं मारती अहीं चुप कर तू ज्यादा ना बोलिया कर मैं कहा नहीं ना कि मैं आपे चल जूंगी बड़ी देर छड़न दी काले ही चल छमी चुप कर अब फड़ो अपनी कुड़ी तो संभोण मेरी गल सुन इनु खादे वास्ते छड़न आया बड़ा चाह है ना तन्नू साडी कुड़ी छड़ जा आ छड़ चलया हूं संभोण नु आपे हुन ते कल तो तेरा भरा आया सी ओ ता कह के गया सी कि कुड़ी तू ही लेके ना आयो ते हुन तू आपे छड़न आ गया ओ तुही कुड़ी आप ही नहीं वसन देना चाहंदे मिंट मिंट बाद फोन कर देंदे जे क्यों कुड़ी ब्याह थी ते आपा कोई गल नहीं कर सकदे बस ठीक है ना आ गई ਢਾਡੀ ਕੁੜੀ ਢਾਡੇ ਕੋ ਵਾਪਸ ਸਾਂਭ ਹੋਣ ਆ ਕੇ ਅਈ ਕੁੜੀ ਵਿਆਹੀ ਆ ਵੇਚੀ ਨਹੀਂ ਆ ਕਿ ਉਹਨੂੰ ਹੁਣ ਪੁੱਛਣਾ ਹੀ ਨਹੀਂ ਮੈਂ ਦੱਸੋ ਯਾਰ ਠੀਕ ਆ ਤੂੰ ਮੇਰੀ ਗੱਲ ਸੁਣ ਲੈ ਅਈ ਕੁੜੀ ਵਿਆਹੀ ਨਹੀਂ ਵੇਚੀ ਨਹੀਂ ਕਿ ਪੁੱਛਿਆ ਹੀ ਨਾ ਮੁੜ ਕੇ ਆ ਪਤਾ ਮੈਨੂੰ ਢਾਡਾ ਸਾਰਾ ਹੀ ਮਿੰਟ ਮਿੰਟ ਬਾਅਦ ਫੋਨ ਕਰ ਦਿੰਦੇ ਜੇ ਹਾਂ ਆ ਗਈ ਆ ਰੋਟੀ ਖਾ ਲਈ ਆ ਸੂਟ ਲੈ ਆਈ ਆ ਇਹ ਢਾਡੀਆਂ ਭਾਬੀਆਂ ਨਹੀਂ ਵਸਣ ਦਿੰਦੀਆਂ ਉਹ ਤਾਂ ਅਗਲੀ ਵਸਣਾ ਚਾਹੁੰਦੀ ਆ ਮਿੰਟ ਮਿੰਟ ਬਾਅਦ ਉਹ ਦੁੱਖਣਾ ਦੇ ਹੀ ਜਾਣੀ ਮੇਰੀ ਮਾਂ ਤੇ ਮੇਰੀ ਭਤੇ ਪੁੱਛਦੀਆਂ ਵਾ ਇਹ ਤੇ ਤੁਹਾਨੂੰ ਕਿਤੇ ਤਕਲੀਫ ਹੁੰਦੀ ਆ ਤੇ ਕੋਈ ਨਾ ਹੁਣ ਤੈਨੂੰ ਸਾਂਭਣ ਆ ਭਾਬੀਆਂ ਨੂੰ ਬੜਾ ਸ਼ੌਂਕ ਆ ਨਾ ਤੈਨੂੰ ਇੱਥੇ ਰੱਖਣ ਦਾ ਚਾਰ ਦਿਨਾਂ ਚ ਇਹਨਾਂ ਦੀ ਅੱਡ ਕਰਨੀ ਆ ਜੂਗੀ ਮਾਂ ਪਿਓ ਦੇ ਘਰ ਬਾਧੂ ਨਹੀਂ ਹੈਗੀ ਮੇਰੀਆਂ ਭਤੇਈਆਂ ਬੜੀਆਂ ਚੰਗੀਆਂ ਵਾ ਤੇ ਰਹਿ ਤੇ ਮੈਨੂੰ ਕੀ ਕਹਿਣ ਦੀ ਆ ਵੇਖ ਕਿੱਡੀ ਆਕੜ ਆ ਖਲੋ ਤੇ ਜਾ ਇੱਧਰ ਹੁਣ ਭੱਜ ਗਿਆ ਮੰਮੀ ਛੱਡੋ ਪਰੇ ਜਾਣ ਦੋ ਉਸ ਤਰ੍ਹਾਂ ਮੰਮੀ ਵੇਲੋ ਗਾਂ ਲਿਆ ਦੇ ਤੇ ਗੱਲਾਂ ਸਾਨੂੰ ਵਾਧੂ ਦੀਆਂ ਸੁਣਾ ਨਹੀਂ ਭਰਜਾਈਆਂ ਦੀ ਗੱਲ ਨਾ ਸੁਣੇ ਤੇ ਤੂੰ ਆਪਣੇ ਭਰਾ ਦੀ ਗੱਲ ਸੁਣ ਲੈ ਚੱਲ ਮੈਂ ਤੁਮਾ ਫੜਾ ਮੈਨੂੰ ਚੱਲ ਬੈਂਦ ਭਾਬੀ ਪਾਣੀ ਦੋ ਤੇ ਮੈਨੂੰ ਤਾਂ ਪਾਣੀ ਉਹਨੂੰ ਮੰਮੀ ਐਸੇ ਦੁੱਖੋਂ
थोड़ी देर पहला खपन डई सी के मम्मी जी आपां शम्मी लै आईए ते मैं ही उहनूं मना कीता पुत्त आपां नहीं लै के आणी उहदा जेठ कह के गया मेरी गल शम्मी कल तेरा जेठ ते तेरी सास आए सी ਉਹ ਕਹਿ ਕੇ ਗਏ ਸੀ ਸਾਨੂੰ ਕਿ ਹੁਣ ਨਹੀਂ ਆਪਾਂ ਕੁੜੀ ਭੇਜਣੀ ਤੇ ਫਿਰ ਤੂੰ ਕਿਸ ਤਰ੍ਹਾਂ ਆ ਗਈ ਮੰਮੀ ਰਾਤੀ ਫਿਰ ਬੜੀ ਲੜਾਈ ਹੋਈ ਪਤਾ ਕਿੰਨੀ ਬਕਵਾਸ ਕਰਦਾ ਵਾ ਤੇ ਨਾਲ ਕਰਦੀ ਦੀ ਮਾਂ ਤੇ ਉੱਤੋਂ ਆ ਗਿਆ ਭਾਜੀ ਭਾਜੀ ਵੀ ਮੇਰਾ ਕਸੂਰ ਕੱਢਦੇ ਆ ਤੁਹਾਨੂੰ ਤਾਂ ਸਾਰਾ ਪਤਾ ਹੀ ਆ ਮੈਂ ਫਿਰ ਕਿਹਾ ਵੀ ਮੈਂ ਸਵੇਰੇ ਰਹਿਣਾ ਹੀ ਨਹੀਂ ਆ ਤੇ ਮੈਨੂੰ ਆਖਣ ਲੱਗਾ ਸਾਹਿਲ ਵੀ ਜੇ ਤੂੰ ਜਾਣਾ ਵਾ ਤੇ ਤੈਨੂੰ ਮੈਂ ਆਪਣੇ ਹੱਥੀਂ ਛੱਡ ਕੇ ਆਉਣਾ ਵਾ ਮੈਂ ਇਕੱਲੀ ਨੂੰ ਨਹੀਂ ਭੇਜਣਾ ਕੱਲ ਨੂੰ ਇਹ ਨਾ ਕਹਿਣ ਵੀ ਕੁੜੀ ਸਾਡੇ ਘਰ ਆਈ ਨਹੀਂ ਆ ਜਾਂ ਉਹ ਆਪੇ ਆ ਗਈ ਤੁਸੀਂ ਕਿੱਥੇ ਸੀ ਕਹਿੰਦਾ ਸੀ ਬਲੇਮ ਨਹੀਂ ਸੁਣਨੇ ਜੀ ਠੀਕ ਹੈ ਤੂੰ ਇੱਥੇ ਨਹੀਂ ਰਹਿਣਾ ਤੇ ਮੈਂ ਆਪਣੇ ਹੱਥੀਂ ਘਰ ਛੱਡ ਆਊਂਗਾ ਆਂਦਾ ਰਹਿ ਆਪਣੇ ਪਿਓ ਤੇ ਮਾਂ ਦੇ ਘਰ ਵੇਖ ਆ ਗਈ ਆ ਤੂੰ ਉਹਨਾਂ ਦੇ ਚਾਰ ਭੈਣ ਭਰਾ ਇਕੱਠੇ ਤੇ ਕਰਨੇ ਸੀ ਉਹਨਾਂ ਦੇ ਸਾਹਮਣੇ ਆਂਦੀ ਕੋਈ ਗੱਲ ਨਹੀਂ ਚੰਗਾ ਕੀਤਾ ਮੰਮੀ ਆ ਗਈ ਆ ਤੇ ਉਹ ਤਾਂ ਇਹਨਾਂ ਦਾ ਉਹੀ ਕੋਲ ਪਖਾਨਾ ਵੇਖ ਲੈ ਤੇਰੀ ਵੱਡੀ ਭਰਜਾਈ ਨੂੰ ਕਿੰਨਾ ਤੇਰਾ ਫਿਕਰ ਹੈ ਹਾਏ ਤਾਂ ਸੀਮਾ ਵੀ ਬੋਲਣ ਡਈ ਸੀ ਖਾਦਾ ਕੁਝ ਸਵੇਰ ਦਾ ਕਿ ਨਹੀਂ ਬਾਬੀ ਚਾਰ ਨਾਲ ਇੱਕ ਪਰੌਂਠੀ ਖਾਦੀ ਕੋਈ ਨਹੀਂ ਹੁਣ ਮੈਂ ਖਾਣੀ ਆ ਰੋਟੀ ਆ ਵੇਖ ਲਓ ਮੰਮੀ ਸ਼ਾਮਾਂ ਪੈਣ ਦੀਆਂ ਉਹ ਤੋਂ ਸੀਮਾ ਭਾਬੀ ਕਿੱਥੇ ਗਏ ਉਹ ਦੋਵੇਂ ਜੀ ਨਾ ਗਏ ਹੀ ਕੋਈ ਕੰਮ ਨਹੀਂ ਸੀ ਉਹਨਾਂ ਨੂੰ ਉਹ ਤਾਂ ਕਹਿਣ ਦੇ ਸੀ ਅਸੀਂ ਨਹੀਂ ਜਾਂਦੇ ਮੈਂ ਕੋਈ ਗੱਲ ਨਹੀਂ ਤੁਸੀਂ ਆਪਣਾ ਕੰਮ ਕਰੋ ਤੇ ਮੈਂ ਆਪੇ ਲੈ ਆਉਂਦੀ ਹਾਂ ਜਾ ਕੇ ਅਸੀਂ ਤਾਂ ਚੱਲੀਆਂ ਹੀ ਮਾਮਤੀਆਂ ਹੁਣੇ ਵਧੀਆ ਵਾ ਸਗੋਂ ਆਪਣੇ ਹੱਥੀਂ ਛੱਡ ਗਿਆ ਵਾ ਨਾ ਤੇ ਵਧੀਆ ਵਾ ਤਾਂ ਚੰਗਾ ਕੀਤਾ ਛੱਡ ਗਿਆ ਵਾ ਤੇ ਥੋੜੇ ਦੇਣੇ ਆ ਮੰਮੀ ਤਲਾਕ ਲੈ ਕੇ ਤਾਂ ਮੱਥੇ ਮਾਰੋ ਇਹਨਾਂ ਦੇ ਕੋਈ ਗੱਲ ਨੀ ਸ਼ਮੀ ਵੇਖਦੇ ਆ ਕੀ ਕਰਨਾ ਵਾ ਚਾਰ ਪੰਜ ਦਿਨ ਤੂੰ ਰਹਿ ਵੇਖੀ ਆਪੇ ਨਾ ਆਉਂਦੇ ਭੱਜੇ ਠੱਠ ਚਾਰ ਪੰਜ ਦਿਨ ਗੱਲ ਤੁਸੀਂ ਤੂੰ ਨਾ ਆਰਾਮ ਨਾਲ ਇੱਥੇ ਰਹਿ ਤੇਰਾ ਘਰ ਆ ਵੇਖੀ ਨੱਕ ਨਾਲ ਲਕੀਰਾਂ ਨਾ ਇੱਥੇ ਕੱਢਣ ਗਏ ਆਣ ਕੇ ਉਹਨਾਂ ਚਾਹੀਂ ਵੀ ਨਹੀਂ ਤੋਰਨੀ ਠੀਕ ਹੈ ਬਾਬੀ ਹੁਣ ਮੈਂ ਕਿਤੇ ਨਹੀਂ ਜਾਂਦੀ ਹੁਣ ਬਸ ਇਹੋ ਮੇਰਾ ਘਰ ਆ ਤੇ ਇੱਥੇ ਮੈਂ ਰਹਿਣਾ ਵਾ ਠੀਕ ਹੈ ਨਾ ਮੰਮੀ ਠੀਕ ਹੈ ਪੁੱਤ ਮੈਂ ਨਹੀਂ ਖਿੱਚ ਕਰਨੀ ਹੁਣ ਇਹਨਾਂ ਦੀ ਮੈਂ ਫੋਨ ਵੀ ਨਹੀਂ ਇਹਨਾਂ ਦਾ ਚੁੱਕਿਆ ਕਰਨਾ ਆਇਆ ਦਫਾ ਹੁਣ ਜਾ ਕੇ ਮੈਂ ਤਾਂ ਸਤੀ ਪਈ ਇਹਨਾਂ ਹੱਥ ਕੋਈ ਗੱਲ ਨਹੀਂ ਹਜੇ ਤੂੰ ਨਾ ਕੁਝ ਸ਼ਾਂਤੀ ਨਾ ਅੰਦਰ ਜਾ ਰੈਸਟ ਕਰ ਮੈਂ ਤੇਰੇ ਵਾਸਤੇ ਨਾ ਚਾਹ ਬਣਾਉਣੀ ਆ ਠੀਕ ਆ ਠੀਕ ਆ ਬਾਬਾ ਆਹੋ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਠੀਕ ਆ